ਲਓ ਜੀ ਸਾਡੀ ਹੋ ਗਈ ਅੱਜ ਵਾਪਸੀ। Who's driving with? ਸਸਿਕਾ ਲਓ ਜੀ ਬਾਹਰ ਪਈ ਜਾਂਦੀ ਸਨੋ, ਜਿਹਦੇ ਕਰਕੇ ਸਾਨੂੰ ਪਿਆ ਵਾਪਸ ਮੁੜਨਾ ਕਿਉਂਕਿ ਸਨੋ ਸਟਾਰਮ ਆਉਣ ਲੱਗਾ। ਸਾਨੂੰ ਪਤਾ ਸੀਗਾ ਆਉਣਾ ਆ, ਪਰ ਆਪਾਂ ਫੇ ਪੰਜਾਬੀ ਹੁੰਦੇ ਨਾ, ਜਿਹੜੀ ਚੀਜ਼ ਨੂੰ ਆਪਾਂ ਰੋਕਦੇ ਆ ਤੇ ਕਹੋਗੇ ਡੇਂਜਰਸ ਹੈ, ਆਪਾਂ ਉਹ ਕਰਨੀ ਹੁੰਦੀ ਆ ਕਿਉਂਕਿ ਵੀ ਆਰ ਪੰਜਾਬੀਜ਼ ਯੂ ਨੋ, ਹਮ ਪੰਜਾਬੀ ਹੋਤੇ ਹੈ। ਤੇ ਬਾਹਰ ਬੜਾ ਘੈਂਟ ਯਾਰ, ਮੇਰਾ ਤਾਂ ਬੜਾ ਜੀ ਆ ਰਹਿਣ ਨੂੰ, ਸੱਚ ਕਹਾਂ। ਫੋਟੋ ਸੋਹਣੀ ਚਾਹੀਦੀ ਆਪਾਂ ਨੂੰ ਇਦਾਂ, ਠੀਕ ਹੈ। What the hell? What the hell, man? All the ditches in one in the back. ਦੂਜੀ ਗੱਡੀ ਵੀ ਆਉਣੀ ਨਾ ਜੇ। 3 of us have to sit here. ਲਓ ਜੀ 에어ਪੋਰਟ ਨੂੰ ਤੁਰ ਪਏ ਤੇ ਮੁੜੀ ਸਾਹਿਬ ਚਲਾ ਰਹੇ ਗੱਡੀ, ਪਿੱਛੇ ਬੈਠੇ ਮੂੰਹ, ਅੱਗੇ ਬੈਠੇ ਜੋ ਤੇ ਜੋ ਵਿਦ ਸਟਾਰ ਵਰਕ। ਤੁਹਾਨੂੰ ਪਤਾ ਹੈ ਕੁੜੀਆਂ ਦਾ ਸਟਾਰ ਵਰਕ ਵਾਲੀ ਲੇਡੀ ਚੱਕਣੀ ਹੁੰਦੀ ਇਹਨਾਂ ਨੇ, ਤੇ ਅਸੀਂ ਵੀ ਕੀ ਲੱਗਦਾ ਕਿੱਦਾਂ ਰਿਹਾ ਟ੍ਰਿਪ? ਦੱਸ ਕਿੱਦਾਂ? It was a 9.5 out of 10. ਪਰ ਆਪਾਂ ਨੂੰ ਪਤਾ ਸੀ ਇਦਾਂ ਹੋ ਜਾਣਾ ਹੈ ਨਾ, ਵੀ ਆਲਰੇਡੀ ਨਿਊ And we had a lot of fun in the snow yesterday. The time that we did everything we needed. ਅੱਜ ਲਾ ਕੇ ਹੋਣਾ ਕਿ ਆਪਾਂ ਸਨੋ ਮੋਬਾਈਲ ਕਰ ਲੈਣੀ ਹੈ ਨਾ। ਚੱਲ ਆਪਣਾ ਉਹ ਟ੍ਰਿਪ ਡਿਊ ਰਹਿ ਗਿਆ, ਡਿਊ ਹੁਣ ਛੇਤੀ ਕਰਾਂਗੇ। ਹੁਣ ਚੱਲਾਂਗੇ ਯੂਟਾ ਵਗੈਰਾ ਚੱਲਾਂਗੇ ਜਿੱਥੇ ਦਾ ਸਨੋ ਦੀ ਕੋਈ ਟੈਨਸ਼ਨ ਨਾ ਹੋਵੇ। ਹੈਗੀਆਂ ਚੱਲਾਂ 에어ਪੋਰਟ ਨੂੰ ਤੇ ਤੁਹਾਨੂੰ ਹੁਣ ਕਰਾਉਣੇ ਆ। ਇੱਕ ਗੱਡੀ ਹੋ ਰਿਹਾ, ਉਹ ਸਾਰੇ ਬੈਠੇ ਹੋਏ ਬਾਕੀ 4 ਜਣੇ, ਤੇ ਹੁਣ ਅਸੀਂ ਚੱਲੇ ਆ ਗੱਡੀ ਡ੍ਰੌਪ ਕਰਨ, ਤੇ ਤੁਹਾਨੂੰ ਹੁਣ ਉੱਥੇ ਮਿਲਦੇ ਆ ਤੇ ਬਾਕੀਆਂ ਦੀ ਇਹਦੇ ਉੱਤੇ ਸਲਾਹ ਲਵਾਂਗੇ ਵੀ ਉਹਨਾਂ ਨੂੰ ਕਿੱਦਾਂ ਲੱਗਦਾ। ਉਹਨਾਂ ਨੂੰ ਦੱਸਿਆ ਆਪਣੀ ਫਲਾਈਟ ਕੈਂਸਲ ਹੋ ਗਈ। ਉੱਦਾਂ ਹੀ ਜਾਣਾ ਸੀ ਸੰਡੇ ਨੂੰ, ਤੇ ਹੁਣ ਚੱਲੇ ਅਸੀਂ ਅੱਜ ਕਿਉਂਕਿ ਫਲਾਈਟ ਸਨੋ ਸਟਾਰਮ ਕਰਕੇ ਦੱਸਦਾ ਕਿ ਸਾਡੀ ਸਨੋ ਸਟਾਰਮ ਕਰਕੇ ਸਨੋ ਸਟਾਰਮ ਬਹੁਤ ਤਗੜਾ ਆਉਣ ਲੱਗਾ ਆ, ਤੇ ਆ ਗਿਆ ਸ਼ੁਰੂ ਹੋ ਗਿਆ। ਚੱਲ ਆਪਣੀ ਗੱਡੀ ਪਾਗਲ ਜਿਹਾ। No fun. You acting tough, huh? You acting tough? They acting tough? भाई साहब मैंने जो डंडा मार Give me $5, man. तोड़ना नहीं मेरी गड्डी। है नहीं साडे को ਤੁਹਾਡਾ ਬਾਹਰਲਾ ਵੀਜ਼ਾ ਲੱਗਿਆ, ਤੁਸੀਂ ਪੱਕੀਆਂ मैं ਮਾਰੋ बाहर ही हां। ਤੇ ਇੰਡੀਆ ਜਾਓ, ਫਿਰ ਤੁਸੀਂ ਇੱਥੇ ਹੀ ਕਰਨਾ। I think his is this. ਸਤਿਕਾਰਯੋਗ ਬੀਬੀ। ਉਹ ਤੇਰੀ ਪ੍ਰੋਬਲਮ ਕੀ ਦੱਸ? ਕੋਈ ਪ੍ਰੋਬਲਮ ਤੈਨੂੰ? नहीं तेनू प्रॉब्लम ਮੈਨੂੰ ਤੇਰੇ ਤੋਂ ਪ੍ਰੋਬਲਮ ਹੈ। oh sorry ਓਏ ਇਹਨੂੰ ਨਹੀਂ ਲੈ ਕੇ ਜਾਣਾ ਯਾਰ, we ਇਹਨੂੰ ਰਹਿਣ ਦਿਓ। solve this we can solve it ਕਰ ਬਾ ਓਏ ਗਾਲ ਕੱਢਦੀ ਹੈ। जो मर्जी हो जाए गाल नहीं कटनी। oops गलती हो गई। no Nepal straight in the trash can। Nepal straight in the trash can। ਓ ਮਾਈ, ਕੋਈ ਨਾ, ਮੈਨੂੰ ਬਹੁਤ ਤੰਗ ਕੀਤਾ ਗਾਇਸ। ਮੈਂ ਸਭ ਤੋਂ ਛੋਟਾ ਟ੍ਰਿਪ ਤੇ ਮੈਨੂੰ ਤੁਸੀਂ ਬਹੁਤ ਤੰਗ ਕੀਤਾ। ਕੋਈ ਨਾ ਆਇਓ ਬੰਗਾ ਨਵਾਂ ਸ਼ਹਿਰ ਅੰਮ੍ਰਿਤਸਰ ਫਗਵਾੜਾ ਜਾਣਾ ਬੀਬੀ? ਨਹੀਂ ਤੁਸੀਂ ਆਇਓ ਭਾਈ, ਤੁਸੀਂ ਪਾਸੇ ਹੋਇਓ ਬੜੇ ਭਾਈ। ਕੀ ਕਹਿਣਾ ਮੈਂ ਦੱਸੋ, ਕਿੱਦਾਂ ਦਾ ਟ੍ਰਿਪ ਬਹੁਤ ਘੈਂਟ ਸੀ, ਪਰ ਸਾਲਾ ਮੁੱਕ ਛੇਤੀ ਗਿਆ ਹੈਨਾ। ਪਰ ਇਦਾਂ ਲੱਗਦਾ ਨਹੀਂ ਵੀ ਅਨਐਕਸਪੈਕਟਡਲੀ, ਪਰ ਆਪਾਂ ਨੂੰ ਪਤਾ ਸੀ ਇਦਾਂ ਹੋਣਾ, ਆਪਾਂ ਤਿਆਰੀ ਕਰਕੇ ਆਏ। ਹਾਂ ਤਿਆਰ ਪਰ ਹਾਂ ਸਹੀ ਗੱਲ। ਟਰਨ ਰਾਈਟ। ਲਓ ਜੀ ਹੁਣ ਕਰਾਉਣ ਚੱਲੇ ਅਸੀਂ ਚੈੱਕ ਇਨ, ਤੇ ਮੇਰਾ ਤਾਂ ਇਕੱਲਾ ਕੈਰੀ ਔਨ ਤੇ ਪਰਸਨਲ ਆਈਟਮ ਹੀ ਆ, ਮੈਨੂੰ ਲੋੜ ਨਹੀਂ ਚੈੱਕ ਇਨ ਦੀ। ਆਪਾਂ ਜਾਵਾਂਗੇ ਸਿੱਧਾ ਸਿਕਿਉਰਿਟੀ ਵੱਲ। ਬਾਕੀ ਸਾਡੇ ਵੀਰ ਭੈਣ ਭਰਾ ਉਹਨਾਂ ਨੂੰ ਲੋੜ ਆ। ਚੱਲ ਛੇਤੀ ਕਰ ਬੀਬੀ, ਤੂੰ ਸਲੋ ਬਹੁਤ ਚੱਲਦੀ ਆ, ਖਿੱਚ ਕੇ ਰੱਖੋ ਗੱਡੀ। ਆ ਸ਼ਾਬਾਸ਼, ਇੱਥੇ ਰੱਖ, ਕਰਾਓ ਚੈੱਕ ਇਨ। ਆਪਣਾ ਤਾਂ ਬਸ ਆਹੀ ਆ ਜੀ, ਆਪਾਂ ਜਹਾਜ਼ੇ ਚਾੜ ਦੇਣਾ ਇਦਾਂ ਹੀ। ਅੱਛਾ ਵੀ ਓਏ
ਲਓ ਜੀ ਟਾਈਮ ਹੋ ਗਿਆ 2:15 ਤੇ ਫਲਾਈਟ ਹੈਗੀ ਆ ਸਾਡੀ ਸਾਰਿਆਂ ਦੀ 3:40 ਤੇ ਉਹਨਾਂ ਦੀ ਯੂਨਾਈਟਿਡ ਆ ਮੇਰੀ ਵੀ ਯੂਨਾਈਟਿਡ ਆ ਤੇ ਉਹਨਾਂ ਦੀ ਵੀ 3:40 ਤੇ ਉੱਡਣੀ ਆ ਮੇਰੀ ਵੀ 3:40 ਤੇ ਉਹਨਾਂ ਨੇ ਚੱਲ ਜਾਣਾ ਹਿਊਸਟਨ 6 ਜਣਿਆਂ ਨੇ ਤੇ ਮੇਰੀ ਹੈਗੀ ਇੱਥੋਂ ਸ਼ਿਕਾਗੋ ਟੂ ਕੈਂਸਸ ਸਿਟੀ ਉਹਨਾਂ ਨੇ ਤਾਂ ਪਹੁੰਚ ਜਾਣਾ ਭਰਾਵਾ 3 ਘੰਟਿਆਂ 'ਚ ਮੈਨੂੰ ਲੱਗਣੇ ਆ 5:30 ਲੱਗਣੇ ਉੱਦਾਂ ਤੇ ਫਿਰ 2.5 ਘੰਟੇ ਲੱਗਣੇ ਉੱਦਾਂ ਘਰ ਜਾਣ ਨੂੰ ਤੇ ਮੈਂ ਪਹੁੰਚਣਾ ਅਗਲੇ ਦਿਨ ਸਵੇਰੇ 12:30 ਵਜੇ ਤੜਕੇ ਦੇਖੋ ਕੀ ਬਣਦਾ ਚਿਕ ਫਿਲੇ ਕੌਣ ਖਾਂਦਾ ਯਾਰ 에어ਪੋਰਟ ਤੇ ਆ ਕੇ Everybody? ਹਾਂ ਪੈ ਜਾ ਟੁੱਟ ਕੇ ਨੀਂਦ ਮਾੜੀ ਤੇਰੀ ਮੈਂ ਹਿਸਾਬ ਲਾਇਆ ਆਓ ਕਈ ਪੁੱਛਿਆ ਕੋਈ ਨਾ ਲਓ ਜੀ ਇਹਨਾਂ ਦਾ ਹੈਗਾ B41 ਹਿਊਸਟਨ ਮੇਰਾ ਹੈਗਾ B32 ਮੈਂ ਉੱਧਰ ਜਾਣਾ ਤੇ ਮੈਂ ਕਿਹਾ ਨਿਆਣਿਆਂ ਨੂੰ ਚੜਾਈਏ ਐਵੇਂ ਗਲਤ ਗੇਟ 'ਚ ਨਾ ਵੜ ਜਾਣ ਮੈਂ ਕਿਹਾ ਨਿਆਣਿਆਂ ਨੂੰ ਚੜਾਇਆ ਮੈਂ ਫਿਰ ਜਾਣਾ ਮੈਂ ਆਪਣੇ ਵੱਲ Okay, now we're ਚੱਲ gonna drop you off. ਕੋਈ ਲਾਸਟ ਚੀਜ਼ ਕਹਿਣੀ ਮੇਰੇ ਵਲੌਗ ਤੇ I'm gonna miss you, and we're gonna continue this trip in to be determined. ਕੁਝ ਕਹਿਣਾ I'm excited. Ooh. ਕੁਝ ਕਹਿਣਾ ਵਲੌਗ Yes. ਐਂਡ ਕਰਦੀ ਵਲੌਗ I really appreciate everyone tuning in and enjoying y'all's time or like just spending time watching us. We had a great time here, but we still have another trip due because ours got cut short. ਇਹਨਾਂ ਨੂੰ ਮੈਂ ਭਾਈ ਕੁਝ ਕਹਿਣਾ ਹਾਂਜੀ ਆਪਾਂ ਅਲਵਿਦਾ ਨਹੀਂ ਕਹਿਣਾ ਸੋ ਹੋਪਫੁਲੀ ਸੂਨ ਆਪਾਂ ਪਲਾਨ ਕਰਾਂਗੇ Okay. Senti moment. Yeah. ਥੈਂਕ ਯੂ ਭਾਜੀ ਆਉਣ ਲਈ Birthday. ਤੁਸੀਂ ਕੁਝ ਕਹਿਣਾ I'll miss ਕੋਈ you. ਸ਼ੁਕਰ ਹੈ ਕੋਈ ਚੰਗਾ ਕਹਿਤਾ ਭੈਣ ਜੀ ਨੇ ਮਿਲ ਹੈ ਨਹੀਂ ਠੀਕ Happy ਕਦੋਂ birthday, Nafar. ਤੂੰ ਚੱਲ ਜਾਣਾ ਚਲੋ ਧਿਆਨ ਨਾਲ ਠੀਕ ਹੈ ਹੋਪਫੁਲੀ आ घंटा ही है मैं चलता हूँ दुआओं में याद रखना ओके बाय बाय ਲਓ ਜੀ ਹੁਣ ਆਪਣੀ ਵਾਰੀ ਆ ਗਈ B32 ਵੱਲ ਸਾਰੇ ਹੀ ਚੰਗੇ ਆ ਯਾਰ ਸੱਚ ਦੱਸਾਂ ਸਾਰੇ ਹੀ ਚੰਗੇ ਆ ਉਹ ਮੇਰਾ ਜੀ ਨਹੀਂ ਲੱਗਦਾ ਕਾਸ਼ ਸੀਟਾਂ ਚੈੱਕ ਕਰਨੀਆਂ ਤੇ ਕੋਈ ਹੈਗੀਆਂ ਵੀ ਆ ਸਾਡੇ ਵਾਸਤੇ ਨਾ ਸੱਚੀ ਯਾ ਦੈਟਸ ਵਾਟ ਸ਼ੀ ਸੈਡ ਕਿ ਸੀਟਾਂ ਚੈੱਕ ਕਰਨੀਆਂ ਕਾਸ਼ ਮੈਂ ਚਾਹਦਾ ਤੁਸੀਂ ਰਹਿ ਜਾਓ ਲਓ ਜੀ ਮੈਂ ਪਹੁੰਚ ਗਿਆ ਗੇਟ ਤੇ ਲਓ ਜੀ ਲੇਟ ਹੋ ਗਏ ਆ ਫਲਾਈਟ ਨਿਕਲ ਚੱਲੀ ਹਾਏ ਮੇਰੇ ਰੱਬਾ ਫਲਾਈਟ ਮੇਰੀ ਹੈਗੀ ਆ C28 ਤੇ ਮੈਂ ਫਿਰਦਾ C8 ਤੇ ਸ਼ੁਕਰ ਹੈ ਦੇਖ ਲਿਆ ਇਹਦਾ ਕੰਮ ਲੇਟ ਹੋ ਜਾਣਾ ਸੀ ਹਾਏ ਰੱਬਾ ਮਸੀਂ ਪਹੁੰਚੇ ਪੁੱਛੋ ਨਾ ਕੀ ਹੋਇਆ ਹੁਣ ਪਹੁੰਚ ਕੇ ਤੁਹਾਨੂੰ ਦੱਸੂਗਾ ਸਟੋਰੀ ਬੜੇ ਹਾਸੇ ਵਾਲੀ ਹੈ ਤੁਸੀਂ ਕਹਿਣਾ ਸ਼ਦਾਈ ਹੈ ਮੁੰਡਾ ਓਕੇ ਮਿਲਦੇ ਹੁਣ ਤੁਹਾਨੂੰ